ਆਪਾਂ ਮਹਾਰਾਜ ਕਿ ਕੋਈ ਰਿਪੋਰਟ ਹਾਊਸ 'ਚ ਜਿਹੜੀ ਪੇਸ਼ ਹੋ ਰਹੀ ਹੈ ਉਹਦੀ ਪਵਿੱਤਰਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਹੋ ਸਕਦੀ ਹੈ? ਕਦੇ ਨਹੀਂ ਹੋ ਸਕਦੀ। ਮਗਰ ਕਾਂਗਰਸ ਦੀ ਮਾਨਸਿਕਤਾ ਸਪਸ਼ਟ ਹੋ ਗਈ ਕਿ ਇਹ ਕਿੱਡੀ ਰਾਜਨੀਤੀ, ਕਿੱਡੀ ਘਟੀਆ ਸੋਚ ਦੇ ਮਾਲਕ ਹੈ। ਕਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਪਮਾਨਿਤ ਕਰਨ ਲਈ ਜੋ ਇੰਦਰਾ ਗਾਂਧੀ ਨੇ ਕੀਤਾ, ਜੋ ਕਾਂਗਰਸ ਨੇ ਕੀਤਾ, ਉਹ ਸਭ ਕੁਛ ਅੱਜ ਸਾਹਮਣੇ ਆ ਰਿਹਾ ਸੀ। ਸਪੀਕਰ ਸਾਹਿਬ ਨੂੰ ਮੰਗ ਕੀਤੀ ਕਿ ਸਪੀਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ 'ਤੇ ਪੋਲੀਟਿਕਸ ਕਰਨਾ ਚਾਹੁੰਦੇ ਆ, ਅਤੇ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਬੰਦੇ ਰਾਜਨੀਤੀ ਕਰਨਾ ਚਾਹੁੰਦੇ ਆ ਜਿਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੱਡੇ ਪੱਧਰ 'ਤੇ 84 'ਚ ਬੇਅਦਬੀ ਕਰਾਈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੰਬਾਂ ਤੋਪਾਂ ਨਾਲ ਢਹਿ ਢੇਰੀ ਕੀਤਾ। ਇਹ ਲੋਕ ਅੱਜ ਸਾਨੂੰ ਬਹਿਸ ਲਈ ਅਤੇ ਸਾਡਾ ਮੂੰਹ ਬੰਦ ਕਰ ਦਿਓ। ਕੱਲ੍ਹ ਅਸੀਂ ਕਾਗਜ਼ ਲਿਆਉਂਦੇ ਸੀ ਅਤੇ ਕਾਗਜ਼ ਲਿਆਉਣ 'ਤੇ ਰੋਕਤਾ ਗਿਆ, ਫਿਰ ਇਹੀ ਲਿਖ ਕੇ ਦੇ ਦੇਣ ਸਾਰੀ ਸਕ੍ਰਿਪਟ ਜੇ ਅਸੀਂ ਚਾਹੁੰਦੇ ਕਿ ਅਸੀਂ ਇਹਨਾਂ ਦੇ ਤਰੀਕੇ ਨਾਲ ਬੋਲਣ। ਮੈਂ ਅੱਜ ਹੈਰਾਨ ਹੋ ਗਿਆ, ਚੀਫ ਮਿਨਿਸਟਰ ਸਾਹਿਬ 'ਤੇ ਕਮੇਟੀ ਬਣਾ ਤੀ ਹਾਊਸ ਦੀ, ਕਿਹਦੀ? ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਮੀਆਂ ਮਿੱਠੂ ਆ, ਜਿਹ 'ਤੇ ਅੱਗੇ ਕਈ ਆਰੋਪ ਲੱਗੇ ਆ, ਉਹ ਮੀਆਂ ਮਿੱਠੂ ਤਾਂ ਉਹ ਬੋਲੂ ਜਿਹੜਾ ਮੁੱਖ ਮੰਤਰੀ ਬੋਲਦਾ ਝੰਡੀ ਜਾਂਦੀ ਨੂੰ ਸ਼ਾਮ। ਕੀ ਪਾਰਦਰਸ਼ਤਾ ਕਾਹਦੀ ਰਹਿ ਗਈ? ਫਰੀ ਐਂਡ ਫੇਅਰ ਪਲੇਅਰ ਲੈ ਕਿੱਥੇ ਗਿਆ? ਇਨਸਾਫ਼ ਦੀ ਗੱਲ ਹੋ ਕਿੱਥੇ ਰਹੀ ਹੈ? ਮਤਲਬ ਮੈਨੂੰ ਤਾਂ ਸਮਝ ਨਹੀਂ ਆ ਰਹੀ ਕੁਛ ਕਿ ਅੱਜ ਇਹ ਵਿਧਾਨ ਸਭਾ 'ਚ ਕੱਲ੍ਹ ਸਾਨੂੰ ਅੰਦਰ ਨਹੀਂ ਆਉਣ ਦੇ ਰਿਹਾ ਜਾ ਰਿਹਾ ਸੀ, ਅੱਜ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਅਤੇ ਤੁਸੀਂ ਕਿਵੇਂ ਆਪਦੀ ਡਿਫੈਂਸ ਰੱਖੋਗੇ? ਜੱਜ ਸਾਹਿਬ ਅੱਗੇ ਵੀ ਕੋਈ ਪੇਸ਼ ਹੋ ਜਾਏ ਨਾ ਤਾਂ ਆਪਦੀ ਡਿਫੈਂਸ ਰੱਖ ਸਕਦਾ। ਇੱਥੇ ਉਹ ਅਧਿਕਾਰ ਵੀ ਨਹੀਂ। ਇਹ ਐਮਰਜੈਂਸੀ ਟਾਈਪ ਸਿਚੁਏਸ਼ਨ ਇੰਦਰਾ ਗਾਂਧੀ ਦੀ ਜਿਹੜੀ ਕਾਂਗਰਸ ਲਾਉਣਾ ਚਾਹੁੰਦੀ ਆ, ਇਹ ਸਾਡਾ ਮੂੰਹ ਵਿਧਾਨ ਸਭਾ ਦੇ ਅੰਦਰ ਤਾਂ ਬੰਦ ਕਰ ਦੇਣਗੇ, ਮਗਰ ਵਿਧਾਨ ਸਭਾ ਦੇ ਬਾਹਰ ਲੋਕਾਂ ਦੀ ਕਚਹਿਰੀ 'ਚ 16 ਕਰੋੜੀ ਬਾਬੇ ਨਾਲ ਦਾਦੂ ਵਾਲ ਨਾਲ ਕਿਹੜੀ ਮੀਟਿੰਗ ਹੋਈ ਹੈ ਉਹਦੇ ਬਾਰੇ ਸਪਸ਼ਟ ਕਰਨਾ ਪੈਣਾ। ਜਿਹੜਾ ਨੈਸ਼ਨਲ ਐਂਟੀ ਨੈਸ਼ਨਲ ਲੋਕਾਂ ਨਾਲ, ਰੈਫਰੈਂਡਮ 2020 ਵਾਲਿਆਂ ਨਾਲ, ਜਿਹੜੇ ਬਲੈਕਲਿਸਟਡ ਨੇ ਬਾਈ ਗਵਰਨਮੈਂਟ ਆਫ ਇੰਡੀਆ ਨਾਲ, ਉਹਨਾਂ ਨਾਲ ਲੁਕ ਛੁਪ ਕੇ ਜਿਹੜੀਆਂ ਤੁਸੀਂ ਮੀਟਿੰਗਾਂ ਕਰ ਰਹੇ ਹੋ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ, ISI ਫੰਡਿੰਗ ਨਾਲ ਇੱਥੇ ਪੈਸੇ ਆ ਰਹੇ ਆ, ਉਸ ਗੱਲ 'ਤੇ ਸਰਕਾਰ ਉਹਨੂੰ ਇਨਕਰੇਜ ਕਰ ਰਹੀ ਹੈ। ਅੱਜ ਬੜੀ ਵੱਡੀ ਇੱਕ ਕਮਿਊਨਿਟੀ ਹੈ ਜਿਹੜੀ ਕਿਤੇ ਨਾ ਕਿਤੇ ਮਹਿਸੂਸ ਕਰਨ ਲੱਗ ਗਈ ਹੈ, ਦੋਵੇਂ ਜਿਹੜੇ ਸਰਬੱਤ ਦੇ ਭਲੇ ਦੀ ਮੰਗ ਕਰਦੀਆਂ ਨੇ, ਭਾਵੇਂ ਉਹ ਹਿੰਦੂ ਭਾਈਚਾਰਾ, ਭਾਵੇਂ ਉਹ ਕ੍ਰਿਸਚਨ ਭਾਈਚਾਰਾ, ਭਾਵੇਂ ਉਹ ਮੁਸਲਿਮ ਹੈ, ਭਾਵੇਂ ਉਹ ਸਿੱਖ ਭਾਈਚਾਰਾ, ਕਿ ਇਹ ਸਾਡੇ ਨੌਜਵਾਨਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਉਸੇ ਡਾਰਕ ਡੇਜ਼ ਔਫ ਮਿਲੀਟੈਂਸੀ 'ਚ ਧੱਕਣ ਦੀ ਕਿਤੇ ਕਾਂਗਰਸ ਤਿਆਰੀ ਤਾਂ ਨਹੀਂ ਕਰ? ਥੈਂਕ ਯੂ। ਦੇਖੋ ਜੀ, ਸਾਨੂੰ ਟਾਈਮ ਨਹੀਂ ਦੇ ਰਹੇ, ਤੁਹਾਡੇ ਸਪਸ਼ਟ ਅਸੀਂ ਵਿੱਚ ਜਾ ਕੇ, ਅੱਜ ਅਸੀਂ ਜਾ ਕੇ ਵਿੱਚ ਗਏ ਸੀ, ਇਹਨਾਂ ਨੇ ਬੜੀਆਂ ਹਵਾਵਾਂ ਉਠਾਈਆਂ ਕਿ ਅਸੀਂ ਨਹੀਂ ਬੋਲਾਂਗੇ, ਅਸੀਂ ਸਪਸ਼ਟ ਆਏ ਅੱਜ, ਟਾਈਮ ਮੰਗਿਆ, ਮਗਰ ਟਾਈਮ ਤੁਹਾਡੇ ਸਾਹਮਣੇ ਸਾਨੂੰ ਦਿੱਤਾ ਨਹੀਂ ਜਾ ਰਿਹਾ। ਕੈਮਰੇ ਦਾ ਰੌਲਾ ਪੈ ਗਿਆ ਅੰਦਰ ਕਿ ਕੈਮਰਾ ਉੱਥੇ ਫੋਕਸ ਕਰਕੇ ਲਾਇਆ ਗਿਆ, ਸਾਡੇ ਤੋਂ ਜੇ ਇਹ ਤਾਂ ਸਾਡਾ ਰੌਲਾ ਤਾਂ ਨਹੀਂ, ਤਾਂ ਆਪ ਵਾਲਿਆਂ ਦਾ ਰੌਲਾ ਸੀ। ਜੋ ਰਲੀ ਮਿਲੀ ਭੁਗਤ ਉਪ ਖਹਿਰਾ ਦੀ, ਦੇਖੋ ਖਹਿਰਾ ਸਾਹਿਬ ਨੇ ਕੱਲ੍ਹ ਗੱਲ ਕੀਤੀ ਕਿ ਯਾਰ ਤੁਸੀਂ ਮੇਰੇ ਜੀਜਾ ਜੀ ਨੂੰ ਰੰਜੀਤਾ ਆਖੀ ਜਾਂਦੇ। ਖਹਿਰਾ ਸਾਹਿਬ, ਤੁਸੀਂ ਤਾਂ ਮੇਰਾ ਵੀ ਭਾਈ ਆ, ਉਹਦੇ ਬਾਰੇ ਕੀ ਕੁਛ ਆਖਦੇ ਰਹੇ? ਅਤੇ ਮੈਂ ਤਾਂ ਕਦੇ ਦਿਲ ਨੂੰ ਨਹੀਂ ਲਾਈ, ਤੁਸੀਂ ਰਲ ਮਿਲ ਕੇ ਖਿਚੜੀ ਪਕਾਓ, ਮਸਾਲਾ ਤਿਆਰ ਕਰੋ, ਅਤੇ ਫਿਰ ਕਹੋ ਉਹਦਾ ਸੇਕ ਵੀ ਨਾ ਲੱਗੇ। ਇਹ ਸਿਰ 'ਤੇ ਸਿਰਫ ਅੱਜ ਦੀ ਰਾਜਨੀਤੀ ਕੀ ਸੀ ਕਿ ਕੈਪਟਨ ਸਾਹਿਬ ਦੀ ਤੁਸੀਂ ਇੱਕ ਗੱਲ ਧਿਆਨ ਕਰੋ, ਕਿਵੇਂ ਸਿਫਤ ਉਹ 8 MLA ਕਰਨੇ ਸ਼ੁਰੂ ਕਰਤੀ ਹੈ। ਉਹ ਕਿਹੜੀ ਰਿਪੋਰਟ ਸੀ ਆਪਣੀ ਨਾਰੰਗ ਵਾਲੀ? ਜੇ ਕਮਿਸ਼ਨ ਐਡੇ ਪਾਰਦਰਸ਼ੀ ਸਨ ਤੇ ਵਾਈ ਡਿਡ ਖਹਿਰਾ ਸਾਹਿਬ ਅਪੋਜ਼ ਦੈਟ ਕਮਿਸ਼ਨ ਆਫ ਨਾਰੰਗ? ਉਦੋਂ ਕਹਿੰਦੇ ਸੀ ਕਿ ਗਿਵ ਐਂਡ ਟੇਕ ਹੈ, ਤੇ ਤੇਰਾ ਭਾਈਆ ਭਾਊ ਉੱਤੋਂ ਡਿੱਗਿਆ, ਉਹਦੇ ਨਾਲ ਗਿਵ ਐਂਡ ਟੇਕ ਨਹੀਂ ਹੋਇਆ, ਉਹਦੀ ਕੁੜੀ ਕਿਉਂ ਲਾਤੀ ਐਡਵੋਕੇਟ ਜਨਰਲ ਆਫਿਸ 'ਚ? ਗਿਵ ਐਂਡ ਟੇਕ ਹੈ, ਤੇ ਉੱਥੇ ਮਾਪਦੰਡ ਹੋਰ, ਉੱਥੇ ਹੋਰ, ਮਗਰ ਨਾਲ ਹੀ
ਉਹ ਤੀਜੀ ਕਮਿਸ਼ਨ ਦਾ ਕਿਵੇਂ ਸਵਾਗਤ ਕਰਦੇ ਸੀ, ਜਿਹੜਾ ਅੱਜ ਮੈਂ ਹਾਊਸ ਦਾ ਰਿਕਾਰਡ ਬਣਾਇਆ ਕਿ ਮਹਿਤਾਬ ਸਿੰਘ ਨੂੰ ਇੱਕ ਬੰਦੇ ਨੂੰ ਲਿਖਤੀ ਤੌਰ 'ਤੇ ਪੋਜ ਨਹੀਂ ਕੀਤਾ। ਕਿਉਂ? ਕਿਉਂਕਿ ਕੇਸ ਵਾਪਸ ਕਰਾਉਣੇ ਸੀ। ਇਹ ਤਾਂ ਇਸ ਸੈਸ਼ਨ ਤੋਂ ਬਾਅਦ ਅੱਜ ਸਪੋਕਸਪਰਸਨ ਦੀ ਭੂਮਿਕਾ ਨਿਭਾ ਰਹੇ ਹੋ 8 MLA ਆਪਦੇ, ਅਤੇ ਇਸ ਤੋਂ ਬਾਅਦ ਤਾਂ ਕਾਂਗਰਸ ਦੇ ਰੰਗ 'ਤੇ, ਕਾਂਗਰਸ ਦੇ ਸਪੋਕਸਪਰਸਨ ਦੇ ਰੂਪ 'ਚ ਤੁਹਾਨੂੰ ਲੱਭਿਆ ਕਰਨਗੇ।